ਜਲੰਧਰ ਦੇ ਫਲੋਰ ਸ਼ਹਿਰ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਅਣਪਛਾਤੇ ਲੁਟੇਰਿਆਂ ਨੇ ਪੈਟਰੋਲ ਪੰਪ ਦੇ ਮਾਲਕ ਅਤੇ ਮੈਨੇਜਰ ਨੂੰ ਰਸਤੇ 'ਚ ਘੇਰ ਕੇ ਪਹਿਲਾਂ ਉਹਨਾਂ 'ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਅਤੇ ਮਗਰੋਂ ਉਹਨਾਂ ਕੋਲੋਂ ਪੈਸਿਆਂ ਨਾਲ ਭਰਿਆ ਬੈਗ ਲੁੱਟ ਕੇ ਫਰਾਰ ਹੋ ਗਏ। ਜਾਣਕਾਰੀ ਮੁਤਾਬਕ ਪੈਟਰੋਲ ਪੰਪ ਦਾ ਮਾਲਕ ਅਤੇ ਮੈਨੇਜਰ ਪੰਪ ਤੋਂ ਕੈਸ਼ ਵਾਲਾ ਬੈਗ ਜਿਸ 'ਚ ਕਰੀਬ 3 ਲੱਖ ਰੁਪਏ ਸੀ ਜਮ੍ਹਾਂ ਕਰਵਾਉਣ ਬੈਂਕ ਜਾ ਰਹੇ ਸੀ, ਜਿਨ੍ਹਾਂ ਨੂੰ ਲੁਟੇਰਿਆਂ ਨੇ ਰਸਤੇ 'ਚ ਘੇਰ ਕੇ ਪਹਿਲਾਂ ਉਹਨਾਂ ਦੀਆਂ ਅੱਖਾਂ 'ਚ ਲਾਲ ਮਿਰਚਾਂ ਪਾ ਦਿੱਤੀਆਂ ਅਤੇ ਫਿਰ ਉਹਨਾਂ ਪਾਸੋਂ ਪੈਸਿਆਂ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ। ਕੀ ਨਾਮ ਹੈ ਜੀ ਤੁਹਾਡਾ? ਕੁਲਦੀਪ ਸਿੰਘ। ਕੀ ਹੋਇਆ ਅੰਕਲ ਜੀ? ਕੈਸ਼ ਲੈ ਕੇ ਪੈਟਰੋਲ ਪੰਪ ਤੋਂ ਜਾ ਰਹੇ ਸੀ। ਕਿੱਥੇ ਜਾ ਰਹੇ? ਅੱਛਾ ਜੀ। ਦੋ ਬੰਦੇ ਬਾਹਰ ਆਏ ਤੇ ਉਹਨਾਂ ਨੇ ਮਿਰਚਾਂ ਅੱਖਾਂ 'ਚ ਪਾ ਕੇ ਨਾਲ ਹੀ ਮੋਟਰਸਾਈਕਲ ਛੱਡ ਲਿਆ। ਅੱਛਾ ਜੀ। ਚਾਰ ਬੰਦੇ ਹੋਰ ਆਏ ਤੇ ਉਹਨਾਂ ਨੇ ਡਾਕ ਸੀਗੇ, ਰਾਡ ਸੀਗੇ। ਅੱਛਾ ਜੀ। ਤੇ ਮੈਂ ਇੱਦਾਂ ਹੱਥ ਕੀਤਾ ਵੀ ਇੱਥੋਂ ਬਚਾਲੇ ਮੜ ਦਿੱਤਾ। ਪਿਛਲੇ ਮੇਰੇ ਨਾਲ ਦੇ ਸਾਥੀ ਦੇ ਪਿੰਡੇ 'ਚ ਮਾਰੀ ਉਹਨਾਂ ਨੇ ਆਪਣਾ ਇੱਦਾਂ ਹੀ ਡਾਕ ਰੋਕ ਦਿੱਤਾ। ਠੀਕ ਹੈ ਜੀ। ਅਤੇ ਪੈਸੇ ਲੈ ਕੇ ਫਰਾਰ ਹੋ ਗਏ? ਬੈਗ ਸੀਗਾ 3 ਲੱਖ ਰੁਪਈਆ ਸੀ। ਅੱਛਾ ਜੀ। ਤੁਸੀਂ ਕਿੰਨੇ ਜਣੇ ਸੀਗੇ? ਦੋ ਜਣੇ। ਸਾਡੇ ਦੋਨਾਂ 'ਤੇ ਸੱਟਾਂ ਲੱਗੀਆਂ? ਦੋਨਾਂ 'ਤੇ ਹਾਂ। मोटरसाइकिल ठीक। इतना कितना कैश था सर? 2,90,000। 2,90,000। अच्छा, तो कहाँ पे आपके साथ ये वारदात कहाँ पे? वारदात एक मयत के मंदिर के पीछे जो पुराना रोड है और इस पुराना ट्रिक रोड है किले के पास। कितने आदमी थे वो? ये 11 बजे जा रहा। आपकी आँख में मिर्ची वगैरह भी डाली गई? पहले मिर्ची पाउडर। ठीक है। कितने आदमी थे आप? कितने आदमी थे? 2 आदमी। उधर मौके पर पुजे पुलिस के जांच अधिकारी ने दसाया कि पुलिस वालों पूरी घटना की जांच की जा रही है। फोन आया पंप तो भी करीब 11 बजे 2,90,000 लैके बैंक पंप का मैनेजर राकेश मालक का ब्रदर कुलदीप सिंह मोटरसाइकिल से बैंक जा रहे थे तो रस्ते में किले वाले फाटक तो पहला एक सड़क टूटी हुई है काफ़ी ज़्यादा। उ चार अणछाते नौजवान अखा में मिर्चा पा के ਇਹਨਾਂ ਦੋਵਾਂ 'ਤੇ ਸੱਟਾਂ ਲਾ ਕੇ ਦਾਤ ਨਾਲ ਰੋਡ ਨਾਲ ਬੈਗ ਖੋ ਕੇ ਲੈ ਗਏ। ਬੈਗ 'ਚ ਇਹਨਾਂ ਮੁਤਾਬਕ 2,90,000 ਹੈ ਅਤੇ ਤਜੋਰੀ ਦੀਆਂ ਚਾਬੀਆਂ ਨਾਲ। ਬੰਦਿਆਂ ਦੀ ਸਿਹਤ ਠੀਕ ਹੈ, ਸਟੇਬਲ ਹੈ। ਸੂਬੇ 'ਚ ਦਿਨੋ ਦਿਨ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਅਤੇ ਕਈ ਵਾਰਦਾਤਾਂ 'ਚ ਸ਼ਿਕਾਇਤ ਕਰਤਾ ਹੀ ਲੁਟੇਰਿਆਂ ਦੇ ਸਾਥੀ ਪਾਏ ਜਾ ਚੁੱਕੇ ਨੇ। ਹੁਣ ਇਸ ਮਾਮਲੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਲੁਟੇਰਿਆਂ ਨੂੰ ਲੱਭ ਕੇ ਗ੍ਰਿਫਤਾਰ ਕਰੇਗੀ ਅਤੇ ਉਹਨਾਂ ਪਾਸੋਂ ਕੀ ਖੁਲਾਸੇ ਕੀਤੇ ਜਾਣਗੇ। ਜਲੰਧਰ ਤੋਂ ਜਨਹਿਤੈਸ਼ੀ ਲਈ ਦਵਿੰਦਰ ਕੁਮਾਰ ਦੀ ਰਿਪੋਰਟ।